अज आप पेंड आए हाँ मोलोवा, ठीक है जी। अज थानू इतों का दस दजारे करावे सारे पिंड के, इतों का जो भी सभ्याचार आप दिखावे। ये पिंड भी काफ़ी प्रसिद्ध है क्योंकि इत्थे गुरद्वारा साहब ने, ठीक है जी, एक तो दसम पिता जी आए ने, एक नौवें पातशाह भी आए हैं। पहला की तरह आप तुहानू पिंड की फिरनी ही घुमावांगे। ये सड़क आ जड़ा ये पिंड ना मेन रोड आ धूरी टू बरनाला, यानी कि सड़क भी पूरी बढ़िया बनाई हुई है, कोई ऐसी वैसी नहीं। आप हर बार की तरह पिंड के उपर द ही जाने होंगे। मैनू ये पिंड थोड़ा जहा बड़ा लग रहा होर पिंड की तरह, जिमें आप कई पिंड देखे ने क्यों बड़े होंगे ने। जी आ सड़क ये लंघती है धूरी न, जी तो फिर, ठीक है जी। अगे भी थानू ये स्कूल दिखाई दिता होगा, सरकारी प्रायमरी स्कूल मोलोवाल दो। पहला एक बार भी आ एक इधर भी देखा सी, मेरे हिसाब से ज़्यादा आप फिरनी फिरनी के उपर भी आए थी उदों भी देखा सी मैं। फिरनी है जड़ी वो सारी वड्डी सड़कों वाली बनी हुई है, जी आप ज़्यादातर आम पिंडा दे विच देखते हैं उसके आले दुआले कहरी सड़क घुमाई होंगी है, पर इत्थे कुछ अलग आ। शायद फिर ये ना ता करके घुमाई हुई है क्योंकि जड़ा आ वाला ये रास्ता इस साइड में ही सड़क चली जाती है, ये आ गई थोड़ी जी कैरी सड़क।
ਹੁਣ ਆਪਣੇ ਬਸ ਮੇਰੇ ਹਿਸਾਬ ਦੇ ਨਾਲ ਥੋੜ੍ਹੀ ਹੀ ਰਹਿ ਗਿਆ ਹੋਊਗਾ। ਉਹ ਆਪਾਂ ਸੜਕ ਉੱਧਰ ਪਰਾਂ ਤੋਂ ਆਏ ਸੀ ਇੱਧਰੋਂ ਅਤੇ ਉਹ ਮੂਹਰੇ ਕੁਛ ਪੱਟਿਆ ਵਗੈਰਾ ਹੋਇਆ ਪਿਆ ਸੀਗਾ ਅਤੇ ਇਸ ਲਈ ਫਿਰ ਆਪਾਂ ਨੂੰ ਕੀ ਉੱਪਰ ਵੀ ਹੀ ਹੁਣ ਆਪਾਂ ਠੀਕ ਆ ਜੀ। ਫਿਰ ਉੱਥੇ ਹੀ ਘੁੰਮ ਗਏ ਬੱਸ ਸਟੈਂਡ, ਠੀਕ ਆ ਜੀ। ਹੁਣ ਆਪਾਂ ਜਾਵਾਂਗੇ ਪਿੰਡ ਦੇ ਅੰਦਰ ਜੀ, ਸਟਾਰਟਿੰਗ ਕਰਨੀ ਹੈ ਇੱਥੇ ਗੁਰਦੁਆਰਾ ਸਾਹਿਬ ਤੋਂ ਕਰ ਰਹੇ ਹਾਂ, ਤੁਹਾਨੂੰ ਅੰਦਰ ਪਿੰਡ ਦੇ ਦਰਸ਼ਨ ਕਰਵਾਉਣ ਦੇ ਲਈ। ਅਤੇ ਪਹਿਲਾਂ ਆਪਾਂ ਹੁਣ ਇਸ ਸਾਈਡ ਨੂੰ ਚੱਲਾਂਗੇ, ਇਸ ਸਾਈਡ ਵੀ ਹੈ ਪਿੱਛੇ ਕੋ ਪਾਉਂ ਦੇ ਦੇਖਦੇ ਹਾਂ। ਅਤੇ ਆਪਾਂ ਇਸ ਸਾਈਡ ਵੱਲ ਨੂੰ ਹੋ ਜਾਂਦੇ ਜਿੱਥੇ ਦੋ ਰਸਤੇ ਸੀਗੇ, ਠੀਕ ਹੈ। ਅਤੇ ਪਹਿਲਾਂ ਆਪਾਂ ਆਹ ਰਸਤਾ ਤੈਅ ਕਰਾਂਗੇ। ਪਹਿਲਾਂ ਪਿੰਡ ਦਾ ਅੰਦਰੂਨੀ ਵੀ ਸੜਕ ਆ, ਯਾਨੀ ਕਿ ਕਾਫੀ ਵੱਡਾ ਪਿੰਡ ਹੈ। ਆਪਾਂ ਉੱਪਰ ਦੀ ਗੇੜਾ ਲਾ ਕੇ ਹੀ ਆਏ ਹਾਂ, ਪਤਾ ਇੱਥੋਂ ਵੀ ਦੋ ਰਸਤੇ ਨੇ, ਇੱਕ ਇਸ ਸਾਈਡ ਜਾਂਦਾ, ਇੱਕ ਯਾਨੀ ਕਿ ਸਿੱਧਾ ਨਿਕਲਦਾ। ਪਹਿਲਾਂ ਆਪਾਂ ਸਾਰੇ ਹੁਣ ਰਸਤੇ ਨੇ ਜਿਹੜੇ ਕਵਰ ਕਰਾਂਗੇ, ਪਿੰਡ ਦਾ ਕੀ ਸਟਰਕਚਰ ਆ, ਕੀ ਸੱਭਿਆਚਾਰ ਆ। ਇਸ ਪਿੰਡ ਵਿੱਚ ਜਦ ਆਪਾਂ ਆਏ ਸੀਗੇ ਅਤੇ ਦੱਸਿਆ ਗਿਆ ਸੀ, ਕਹਿੰਦੇ ਵੀ ਇੱਥੇ ਚਾਰ ਦਰਵਾਜ਼ੇ ਨੇ ਅਤੇ ਇੱਕ ਤਾਂ ਤੁਹਾਨੂੰ ਆਈ ਦਿਖ ਰਿਹਾ ਹੋਵੇਗਾ, ਠੀਕ ਹੈ ਜੀ, ਵੱਡਾ ਗਰਵਾਲ। ਅਤੇ ਆਪਾਂ ਪਹਿਲਾਂ ਇੱਧਰ ਨੂੰ ਕਵਰ ਕਰਾਂਗੇ। ਅਤੇ ਪਿੰਡ ਦੇ ਵਿੱਚ ਇੱਕ ਵੱਡਾ ਹੋਣ ਦੇ ਨਾਲ ਨਾਲ ਸੜਕ ਵੀ ਆ, ਅਤੇ ਸਭ ਤੋਂ ਵਧੀਆ ਗੱਲ ਇਹ ਆ, ਕਹਿੰਦੇ ਵੀ ਇਹ ਜਿਹੜਾ ਪਿੰਡ ਹੈ ਗੁਰੂ ਦੀ ਨਗਰੀ ਵਜੋਂ ਵੀ ਜਾਣਿਆ ਜਾਂਦਾ। ਇੱਥੇ ਦਸਮ ਪਿਤਾ ਵੀ ਆਏ ਹੋਏ ਨੇ, ਜੋ ਕਿ ਤੁਹਾਨੂੰ ਮੈਂ ਪਹਿਲਾਂ ਆਪਣੇ ਬਲੌਗ 'ਚ ਦਿਖਾ ਚੁੱਕਿਆ ਕਿ ਜਿਹੜਾ ਬਾਹਰ ਬਾਹਰ ਗੁਰਦੁਆਰਾ ਸਾਹਿਬ ਆ। ਅਤੇ ਹੁਣ ਆਪਾਂ ਸਾਰਾ ਪਿੰਡ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ। ਅਤੇ ਇਸ ਸਾਈਡ ਵੀ ਰਸਤਾ ਜਾ ਰਿਹਾ ਪਹਿਲਾਂ, ਪਰ ਆਪਾਂ ਆਹ ਵਾਲਾ ਕਵਰ ਕਰਾਂਗੇ। ਆਮ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਕਿ ਜੀ ਜਿਵੇਂ ਬਾਬਾ ਜੀ ਮੈਂ ਡਾਲੀ ਕਰਦੇ ਦੇਖੇ ਨੇ ਤੁਸੀਂ, ਆਮ ਜੀ ਗੱਲ ਆ। ਅਤੇ ਬਾਕੀ ਦੇਖਿਆ ਵੀ ਜਾਵੇ ਆਮ ਮਾਹੌਲ, ਹਰ ਇੱਕ ਪਿੰਡ ਦਾ ਹੁੰਦਾ ਨਾ ਆਮ ਮਾਹੌਲ ਹੀ ਹੁੰਦਾ ਸਾਰਾ ਕੁਛ। ਅਤੇ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਮੈਂ ਤੁਰ ਫਿਰ ਕੇ ਹੀ ਦਿਖਾਉਣਾ ਹੁੰਦਾ ਸਾਰਾ ਕੁਝ। ਮੇਰੇ ਵੀਰ ਕਹਿ ਰਹੇ ਨੇ ਕਿ ਭਗਵੰਤ ਮਾਨ ਜੀ ਦੀ ਪਾਰਟੀ ਦਾ ਬੰਦਾ, ਚਲੋ ਕੋਈ ਗੱਲ ਨਹੀਂ, ਹੁਣ ਤਾਂ ਆਪਣਾ ਉਸ ਗੇਮ ਆ। ਪਰ ਅਸੀਂ ਦਿਖਾ ਰਹੇ ਹਾਂ ਸੱਭਿਆਚਾਰ, ਨਾ ਕਿ ਕੋਈ ਰਾਜਨੀਤਿਕ ਗੱਲਬਾਤ। ਇੱਥੋਂ ਦੋ ਰਸਤੇ ਪਾੜਦੇ ਨੇ, ਇੱਕ ਇਸ ਸਾਈਡ ਆ ਪਹਿਲਾਂ, ਪਰ ਆਪਾਂ ਆਹ ਸਾਈਡ ਵਾਲਾ ਕਵਰ ਕਰਾਂਗੇ।
ਜਿਹੜਾ ਤੁਹਾਨੂੰ ਹੁਣ ਸਾਹਮਣੇ ਦਿਖ ਰਹੀ ਆ ਉਹ ਹੈਗੀ ਆ ਸੜਕ। ਠੀਕ ਹੈ ਜੀ, ਉਹ ਸੜਕ ਆ ਚੁੱਕੀ ਆ ਅਤੇ ਇਸ ਲਈ ਆਪਾਂ ਇੱਥੇ ਵਾਪਸ ਆਵਾਂਗੇ। ਅਤੇ ਆਪਾਂ ਇਸ ਸਾਈਡ ਤੋਂ ਆਏ ਸੀਗੇ ਅਤੇ ਇਸ ਜਿਹੜਾ ਆਹ ਰਸਤਾ ਇੱਥੇ ਤੁਹਾਨੂੰ ਸਾਹਮਣੇ ਗੁਰਦੁਆਰਾ ਮਿੱਠਾ ਖੂਹ ਵੀ ਦਿਖ ਰਿਹਾ ਹੋਊਗਾ। ਅਤੇ ਇੱਕ ਇਸ ਸਾਈਡ ਵੀ ਰਸਤਾ ਹੈਗਾ, ਆਪਾਂ ਬਾਅਦ ਵਿੱਚ ਕਵਰ ਕਰਾਂਗੇ। ਇੱਕ ਇੱਥੇ ਨਾਨੂ ਜੀ ਦਾ ਗੁਰਦੁਆਰਾ ਵੀ ਆ ਜਿੱਥੇ ਕਿ ਦਸਮ ਪਾਤਸ਼ਾਹ ਦਾ ਕੋਈ ਵਾਰਤਾਲਾਪ ਵੀ ਹੋਈ ਸੀ ਉਹਨਾਂ ਦੇ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਅਤੇ ਆਪਾਂ ਸਾਹਮਣੇ ਉੱਥੇ ਹੀ ਆ ਗਈ ਜਿੱਥੋਂ ਆਪਣਾ ਸਟਾਰਟ ਕਰਿਆ ਸੀ, ਇਸ ਲਈ ਜਿਹੜਾ ਆਹ ਰਸਤਾ ਹੁਣ ਤੁਹਾਨੂੰ ਇਹ ਦਿਖਾਵਾਂਗੇ। ਸਾਹਮਣੇ ਤੁਹਾਨੂੰ ਸੜਕ ਫਰੇਮ ਦੇ ਵਿੱਚ ਦਿਖਾਈ ਦੇ ਰਹੀ ਹੋਊਗੀ, ਠੀਕ ਹੈ ਜੀ, ਫਰੇਮ ਦੇ ਵਿੱਚ ਦਿਖਾਈ ਫਰੇਮ ਦੇ ਵਿੱਚ ਦਿਖਾਈ ਦੇ ਰਹੀ ਹੋਊਗੀ। ਉਹ ਹੈਗੀ ਹੈ ਫਰਨੀ ਜਿਹੜੀ ਕਿ ਆਪਾਂ ਪਹਿਲਾਂ ਕਵਰ ਕਰ ਚੁੱਕੇ ਹਾਂ। ਮੇਰਾ ਮੰਤਵ ਹੈ ਕਿ ਸਾਰੇ ਪੰਜਾਬ ਦੇ ਪਿੰਡ ਸੈਰ ਕਰ। ਚਲੋ ਜੀ ਆਪਾਂ ਇੱਥੇ ਵਾਪਸ ਮੁੜਦੇ ਹਾਂ ਕਿਉਂਕਿ ਅੱਗੇ ਫਿਰ ਨਹੀਂ ਆਈ ਉਹ ਕੋਈ ਕਵਰ ਕਰੀਏ ਆਪਣੀ ਜੀ। ਹੁਣ ਆਹ ਅਗਲੀ ਕਵਰ ਕਰਨ ਵਾਲੀ ਰਹਿ ਗਈ ਸੀ, ਸਾਹਮਣੋਂ ਪੈਂਦਾ ਸਕੂਲ। ਅਤੇ ਅਗਰ ਦੇਖਿਆ ਜਾਵੇ ਇਸੇ ਗਲੀ ਦੇ ਵਿੱਚ ਵੀ ਦੋ ਤਿੰਨ ਘਰ ਹੈਗੇ ਨੇ, ਪਰ ਆਪਾਂ ਕਵਰ ਕਰ ਦੇਣਾ ਹਮੇਸ਼ਾ ਦੀ ਤਰ੍ਹਾਂ। ਪਿੰਡਾਂ ਦੇ ਜਿਹੜਾ ਸੱਭਿਆਚਾਰ ਆ ਉਹਦੇ ਵਿੱਚ ਤੁਹਾਨੂੰ ਨਾ ਆਹ ਸਾਰਾ ਕੁਝ ਦੇਖਣ ਨੂੰ ਮਿਲੂਗਾ, ਇੱਥੇ ਦੇ ਜਿਹੜੇ ਆਪਣੇ ਸੰਦ ਵਗੈਰਾ ਹੁੰਦੇ ਨੇ, ਠੀਕ ਆ। ਆਪਾਂ ਅਲੱਗ ਹੋਰ ਏਰੀਏ ਦੇ ਵਿੱਚ ਜਾਵਾਂਗੇ ਤਾਂ ਉੱਥੇ ਤੁਹਾਨੂੰ ਹੋਰ ਤਰੀਕੇ ਦੇ ਲੋਕ, ਹੋਰ ਬੋਲੀ ਦੇ ਲੋਕ ਜੋ ਨੇ ਦੇਖਣ ਨੂੰ ਮਿਲਣੇ। ਮੂਹਰੇ ਆ ਗਏ ਫਿਰਨੀ, ਤਾਂ ਇਸ ਲਈ ਆਪਾਂ ਵਾਪਸ ਉੱਥੇ। ਅਤੇ ਇੱਕ ਚੀਜ਼ ਆ ਜਿਹੜੀ ਸਭ ਤੋਂ ਜਾਣੀ ਕਿ ਪਿੰਡਾਂ ਦੇ ਵਿੱਚ ਪਾਈ ਜਾਂਦੀ ਹੈ ਕਿ ਵਧੀਆ ਲੱਗਦਾ ਆ ਜਨ ਦੇਖ ਕੇ, ਆ ਜਿਹੜੀ ਹੁਣ ਆਪਣੀ ਆ ਵੀ ਗਿਆ ਰਸਤਾ। ਬਾਬਾ ਜੀ ਮੇਰੇ ਹਿਸਾਬ ਨਾਲ ਨਾ ਆਪਣੇ ਮੂਹਰੇ ਮੂਹਰੇ ਫਿਰਦੇ ਨੇ, ਪਤਾ ਨਹੀਂ ਉਹ ਬਾਬਾ ਜੀ ਨੇ, ਪਤਾ ਨਹੀਂ ਹੋਰ ਬਾਬਾ ਜੀ ਨੇ, ਇਹ ਨਹੀਂ ਆਪਾਂ ਨੂੰ ਪਤਾ ਹੈਗਾ। ਅਤੇ ਜਿਹੜੀ ਆਹ ਇੱਕ ਗਲੀ ਆ ਆਪਾਂ ਇਹ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦੇ, ਚਾਹੇ ਆਫ ਹੀ ਕਿਉਂ ਨਾ ਹੋਵੇ। ਫਿਰ ਆਪਾਂ ਅਕਸਰ ਆਪਣੇ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਕਿ ਛੋਟੀਆਂ ਛੋਟੀਆਂ ਗਲੀਆਂ ਜ਼ਰੂਰ ਪਾਈਆਂ ਜਾਂਦੀਆਂ। ਇਹ ਗਲੀ ਬੰਦ ਹੈ ਜੀ? ਬੰਦ ਹੈ ਜੀ ਭਾਈ ਗਲੀ? ਬਸ ਠੀਕ ਹੈ, ਇੱਥੇ ਨਾ ਬਸ ਠੀਕ ਹੈ ਬਈ, ਠੀਕ ਹੈ, ਓਕੇ। ਠੀਕ ਹੈ ਬੀ, ਠੀਕ ਹੈ। ਅਤੇ ਇੱਥੇ ਜਾ ਕੇ ਆਪਣਾ ਐਂਡ ਹੋ ਜਾਂਦਾ, ਭੈਣ ਜੀ ਨੇ ਦੱਸਿਆ। ਓਕੇ ਜੀ, ਠੀਕ। ਅਤੇ ਜੀ ਜਾਣੀ ਕਿ ਕਈ ਵਾਰ ਨਾ ਪਿੰਡਾਂ ਦੇ ਵਿੱਚੋਂ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ, ਕਈ ਵਾਰ ਕਿਸ ਤਰ੍ਹਾਂ ਦਾ ਦੱਸੋ ਤਾਂ ਪਤਾ ਲੱਗਦਾ ਹੁੰਦਾ ਵੀ ਹੈ ਨਾ ਵੀ ਗੱਲਬਾਤ ਕੀ ਆ ਅਸਲ ਵਿੱਚ। ਅਤੇ ਆਹ ਗਲੀ ਵੀ ਬਣਦੀ ਹੈ, ਠੀਕ ਹੈ ਜੀ। ਅਤੇ ਪਿੰਡ ਜਿਹੜਾ ਕਾਫੀ ਵੱਡਾ,
हाँ भाई यार क्या कीजिएगा जड़ी, अब बैठे हो तुसे खूह। अच्छा इतने खूह हुंदा सी, ठीक है। ये दरवाजे वगैरह तो नहीं है? ठीक है, इतने कोई पुराना खूह हुंदा होगा, कवर किया गया। तो अवतार जी की फोटो, तो हम जी अपनी आ गलियां ने अपना ये कवर करने रह गई। पिंड अक्सर आप देखते हैं भी है ना, गली काफ़ी होंगे ने। आ भी एक गली आ जो कि तो पता भी इतों बंद हो जाती है। तो जी एक आवे गली आ भरा जी बंद ही नहीं दोनों जान निकलती अगे, ठीक है। आ वाली जी आप पिछे सी, ठीक है, ओके। तो वह बीर ने कहा कहता भी ये गली जाती है, घेंट होंगे ने यह गलियाँ। पिंड बड़ा होने कारण करके कुदरती है भी इन जड़िया तंग गलियां होंगे ने वो जरूर मिलती है। तो इधर न ये गली बंद थोड़ी जी जड़ी है हूँ गली चौड़ी आई है। सही गल, शहर का शहर का आपका नज़ारा हों, पिंड का पिंड का आपका नज़ारा हों। इतों शायद इधर मुड़ दिया गली सामने शायद बंद आ भी गली जाती है एक घर है जो। अच्छा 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 ठीक, मुंडे तो पूछा भी वो भी कहता गली जाती है एक। तो अड़ा सामने हम सामने भी तो देख रही होगा भी सड़क पर आप पहुँचना जो अपने कवर कर पहला भी। तो मिलनसार जो लोग है इतने आ गली जी बंद आ, तो आप हम इतों ही वापस आने। ओके जी, तो देखने इदा लगता कि हाँ जी। तो ये आप अपने पिंड का जो हों स्ट्रक्चर दिखाने कि इदा लगता हों कि है ना भी घर आ, बट वीर कहते भी गली है ना। लगता वैसे इदा सी कि जमें घर हो बट ये गली आगे लंघती है। तुम देखिए ते मुंडा पिछों आवाज़ मार रहा से कहता भी कबूतर की बना के लै जा, कोई गल नहीं आप देखते हैं। आ गली जी अगे दो गलियां पहाड़ दिया ने, ठीक है। आप इतों हो जे वापस होने फिलहाल की गली है। आ मुंडे दे भाई कबूतर ने, ठीक है, कहता भी जरूर मेरे कबूतर ही बनाओ आप बनाते सामने भी बटे बंद आ, पर आप फिर भी दिखाने की पूरी कोशिश ही करा। कई बार कुत्ते काते तो जरूर डर हों भी है ना, कई बार कुत्ता काते ना रखा हो बंदे का। आ गली बंद, एक मिनट जी। तो ब्लॉग बनाने भाई, ब्लॉग ब्लॉग सारे पिंड भाई सारे पिंड बनाने, कोई चक्कर नहीं। रंधावा फैमिली है भरी मेरा। तो आप कुत्ते की गल करी सी, कुत्ता भी सी उत्ते मौला बहुत सी। तो आ काफ़ी चौड़ा रास्ता आ जाता क्योंकि अज तक मेरे हिसाब के नाल किसी ने भी इदा पिंड कवर नहीं करे है कि हर एक पिंड की वीडियो बनाई जाए। ज्यादा ने
ਕਿਉਂਕਿ ਇਨਸਾਨ ਜਦ ਉਹਦੇ ਸਾਰੀ ਚੱਲਦਾ ਹੁੰਦਾ ਜੇ ਆਪਾਂ ਦੇਖਿਆ ਜਾਵੇ। ਇਹ ਆਪਣੇ ਸਭ ਦੀਆਂ ਇੱਕ ਯਾਦਾਂ ਹੁੰਦੀਆਂ ਨੇ ਵੀ ਜਦ ਆਪਾਂ ਕਈ ਵਾਰ ਮੈਂ ਹਰ ਇੱਕ ਬਲੌਗ ਦੇ ਵਿੱਚ ਕਹਿਣਾ ਹੁੰਦਾ ਕਿ ਕਈ ਵਾਰ 20 ਸਾਲਾਂ ਬਾਅਦ ਆਪਾਂ ਕੋਈ ਚੀਜ਼ ਦੇਖਦੇ ਹਾਂ ਤਾਂ ਉਹ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਕਿ ਯਾਰ ਵੀ ਆਹ ਗਲੀ ਬੰਦ ਹੀ ਆ ਨਾ ਭਰਾ ਜੀ, ਆਹ ਇੱਕ ਘਰ ਹੀ ਹੋਊ ਨਾ। ਅੱਛਾ ਕਈ ਘਰ ਨੇ, ਅਤੇ ਵੀਰ ਤੋਂ ਪੁੱਛਿਆ ਆਪਣੇ, ਕਹਿੰਦਾ ਵੀ ਕਈ ਘਰ ਨੇ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਹੈਗਾ ਕਿਉਂਕਿ ਇਹ ਮੈਂ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਆਪਣੀਆਂ ਯਾਦਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਆਪਾਂ ਜਾਂਦੇ ਹਾਂ ਪਿੰਡਾਂ ਦੇ ਆਪਣੇ ਰਹਿਣ ਸਹਿਣ ਜਿਸ ਤਰ੍ਹਾਂ ਦੇ ਨੇ ਆਮ ਹੀ ਦੇਖਿਆ ਜਾਂਦਾ। ਵੀਰ ਕਹਿੰਦਾ ਵੀ ਘਰ ਤਾਂ ਹੈਗੇ ਨੇ, ਉਹ ਸਾਹਮਣੇ ਘਰ ਬੰਦ ਆ ਜੀ, ਅਤੇ ਅੱਗੇ ਦੋ ਰਸਤੇ ਆ ਜਾਂਦੇ ਨੇ, ਆਪਾਂ ਦੇਖਦੇ ਵੀ ਇਸ ਸਾਈਡ ਨੂੰ ਮੁੜੀਏ ਜਾਂ ਇਸ ਸਾਈਡ ਨੂੰ, ਪਰ ਮੈਂ ਸੋਚਦਾ ਕਿ ਇਸ ਸਾਈਡ ਨੂੰ ਮੁੜਿਆ ਜਾਵੇ ਕਿਉਂਕਿ ਫਿਰ ਆਪਾਂ ਦੂਸਰਾ ਇੱਧਰ ਦੀ ਹੋ ਕੇ ਕਵਰ ਕਰ ਸਕਦੇ ਹਾਂ। ਭੋਰੂਆਂ ਤੋਂ ਬਚ ਗਏ, ਇਸ ਸਾਈਡ ਵੀ ਇੱਕ ਗਲੀ ਆ ਉਹ ਵੀ ਫਿਰਨੀ 'ਤੇ ਹੀ ਨਿਕਲ ਗਿਆ, ਅਤੇ ਇੱਕ ਇੱਧਰ ਮਾਤਾ ਤੁਰੇ ਜਾਂਦੇ ਨੇ, ਇਹ ਆਪਾਂ ਕਵਰ ਕਰ ਚੁੱਕੇ ਹਾਂ। ਅਤੇ ਜਿਹੜਾ ਸਾਹਮਣੇ ਆ ਗਿਆ, ਸਾਹਮਣੇ ਆਪਣੇ ਆ ਗਈ ਫਿਰਨੀ, ਫਿਰਨੀ ਤੁਹਾਨੂੰ ਪਤਾ ਆਪਣੇ ਪਹਿਲਾਂ ਕਵਰ ਕਰ ਚੁੱਕੇ ਹੀ ਆ। ਓਕੇ ਜੀ, ਇਸ ਲਈ ਆਪਾਂ ਇੱਥੋਂ ਵਾਪਸ ਆਵਾਂਗੇ। ਇਹ ਰਸਤੇ ਦੇ ਵਿੱਚ ਆਪਾਂ ਨੂੰ ਇੱਕ ਗਲੀ ਰਹਿੰਦੀ ਸੀ, ਇਹ ਕਾਫੀ ਚੌੜਾ, ਠੀਕ ਹੈ, ਇਹ ਕਾਫੀ ਚੌੜਾ ਖੁੱਲ੍ਹਾ ਰਸਤਾ, ਹੁਣ ਇੱਥੋਂ ਮੈਂ ਵਾਪਿਸ ਓਕੇ ਸਾਈਡ ਤੋਂ ਆਏ ਸੀ ਆਪਾਂ, ਆਪਾਂ ਇਸ ਸਾਈਡ ਵੱਲ ਨੂੰ ਜਾ ਰਹੇ ਹਾਂ। ਪਿੰਡ ਵੱਡਾ ਹੋਣ ਦੇ ਨਾਲ ਨਾਲ ਅਤੇ ਲੋਕ ਵੀ ਮਿਲਵਰਤਨ ਵਾਲੇ ਨੇ, ਕੋਈ ਇੱਦਾਂ ਦੀ ਗੱਲ ਨਹੀਂ, ਇਹ ਕੋਈ ਰੁੱਖਾਪਣ ਨਹੀਂ ਹੈ ਫਿਲਹਾਲ ਅੱਜ ਤੱਕ ਮਿਲਿਆ, ਨਹੀਂ ਸੁਭਾਅ ਤਾਂ ਚਲੋ ਹਰ ਇੱਕ ਤਰ੍ਹਾਂ ਦੇ ਹਰ ਇੱਕ ਪਿੰਡ ਵਿੱਚ ਪਾਏ ਜਾਂਦੇ ਲੋਕ। ਅਤੇ ਜਿਹੜਾ ਇਹ ਮੈਨੂੰ ਲੱਗਦਾ ਸਾਹਮਣੇ ਆ, ਇਹ ਆਪਣਾ ਆ ਗਿਆ ਦਰਵਾਜ਼ਾ, ਹਾਂਜੀ ਦਰਵਾਜ਼ਾ ਹੀ ਆ, ਅਤੇ ਇੱਥੇ ਜਿਹੜਾ ਦਰਵਾਜ਼ਾ ਹੈ ਇਹਦੀ ਜਿਹੜੀ ਖੂਬਸੂਰਤੀ ਆ ਉਹ ਅਲੱਗ ਤੋਂ ਹੀ ਆ। ਆ ਬੈਠਣ ਨੂੰ ਵੀ ਜਗ੍ਹਾ ਬਣੀਆਂ ਪਈਆਂ ਨੇ, ਅਤੇ ਉਸ ਸਾਈਡ ਵੀ ਆ, ਅਤੇ ਇੱਕ ਇਸ ਸਾਈਡ ਰਸਤਾ ਵੀ ਆ, ਅਤੇ ਉਹ ਆਪਾਂ ਬਾਅਦ ਵਿੱਚ ਕਲੀਅਰ ਕਰਦੇ ਹਾਂ। ਜੇ ਪਹਿਲਾਂ ਆਪਾਂ ਇੱਥੇ ਹੀ ਪਿੰਡ ਦੇ ਵਿੱਚ ਕਈ ਫਿਲਮਾਂ ਦੀ ਸ਼ੂਟਿੰਗ ਵਗੈਰਾ ਵੀ ਹੋਈ ਹੈ, ਮੇਰੇ ਹਿਸਾਬ ਨਾਲ ਸਿੰਗ ਇਜ਼ ਬਲਿੰਗ ਜਾਂ ਕੁਛ ਸੀ। ਅਤੇ ਅੰਦਰੋਂ ਦੇਖੋ ਖੂਬਸੂਰਤੀ ਹੈ ਜਿਹੜੀ ਦਰਵਾਜ਼ੇ ਦੀ ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ, ਅਤੇ ਜਿਹੜਾ ਹੁਣ ਆਪਣਾ ਇੱਕ ਸਾਹਮਣੇ ਵਾਲਾ ਰਹਿੰਦਾ ਹੁਣ ਤੋਂ ਮੈਂ ਉਹ ਦਿਖਾਉਂਦਾ। ਅਤੇ
ਆ ਥੋੜ੍ਹਾ ਜਿਹਾ ਪਾਣੀ ਆ ਉਹ ਥੋੜ੍ਹਾ ਜਿਹੀ ਨਾਲੇ ਤੋਂ ਬਾਹਰ ਆ ਰਿਹਾ, ਹੋ ਸਕਦਾ ਵੀ ਕੋਈ ਬਲੋਕ ਵਗੈਰਾ ਹੋ ਗਈ ਹੋਵੇ। ਅਤੇ ਆਪਾਂ ਪਹੁੰਚ ਚੁੱਕੇ ਹਾਂ ਬਿਲਕੁਲ ਫਿਰਨੀ ਦੇ ਐਂਡ 'ਤੇ। ਅਤੇ ਇਸ ਲਈ ਆਪਾਂ ਹੁਣ ਇੱਥੋਂ 10 ਜਾਂ 15 ਜਾਂ 20 ਕਦਮ ਪਿੱਛੇ ਨੂੰ ਮੁੜਾਂਗੇ ਜਾਂ ਗੇਟ ਬਣਾ ਕੇ ਇੱਥੇ ਓਕੇ ਜੀ। ਅਤੇ ਇਸ ਪਿੰਡ ਦੇ ਵਿੱਚ ਨੇ ਜਿਹੜੇ 4 ਦਰਵਾਜ਼ੇ ਨੇ, ਯਾਨੀ ਕਿ ਤੁਸੀਂ ਦੋ ਤਾਂ ਦੇਖ ਚੁੱਕੇ ਹੋਵੋਗੇ ਅਤੇ ਜਿਹੜੇ ਬਾਕੀ ਦੇ ਰਹਿ ਗਏ ਹੁਣ ਆਪਣਾ 2 ਦਰਵਾਜ਼ੇ ਸ਼ਾਇਦ ਮੇ ਵੀ ਹੋਰ ਨੇ। ਅਤੇ ਆਹ ਨੈਣਾਂ ਦੇ ਵਿੱਚ ਚੜ੍ਹਾਈ ਵਾਂਗੂ ਆ ਗਿਆ ਕੰਮ। ਅਤੇ ਇੱਕ ਸਾਹਮਣੇ ਇੱਕ ਹੋਰ ਆ, ਉਹ ਵੀ ਮੇਰੇ ਹਿਸਾਬ ਨਾਲ ਦਰਵਾਜ਼ਾ ਹੋਊ ਅੱਗੇ ਜਾ ਕੇ। ਅਤੇ ਜਦ ਕੋਈ ਵੀ ਕੁੱਤਾ ਹੋਵੇ ਲਵੇ ਤਾਂ ਉਸਦੇ ਜਮ੍ਹਾਂ ਚੁੱਪ ਚਾਪ ਹੋ ਕੇ ਲੰਘੋ, ਕਿਉਂਕਿ ਫਿਰ ਸ਼ਾਇਦ ਉਹ ਵੱਢ ਸਕਦਾ। ਅਤੇ ਆਹ ਵੀ ਕੋਈ ਜਿਵੇਂ ਆਪਾਂ ਕਹਿਣਾ ਸੱਥ ਹੋਏ ਸੀ ਉਹ ਬੈਠਣ ਨੂੰ। ਅਤੇ ਇੱਕ ਇਸ ਸਾਈਡ ਵੀ ਦਰਵਾਜ਼ਾ ਹੈ, ਇੱਕ ਡੱਲਾ ਪੱਤੀ ਦਾ ਦਰਵਾਜ਼ਾ, ਅਤੇ ਦੇਖ ਵੀ ਸਕਦੇ। ਅਤੇ ਹੁਣ ਇਸ ਦੇ ਨਾਲ ਹੀ ਇੱਕ ਤਾਂ ਇੱਧਰ ਨੂੰ ਸੜਕ ਜਾਂਦੀ ਹੈ, ਇੱਕ ਇਸ ਵੱਲ ਨੂੰ ਰਸਤਾ ਇੱਧਰ ਵੱਲ ਨੂੰ ਰਸਤਾ ਜਾਂਦਾ। ਪਰ ਆਪਾਂ ਆਹ ਰਸਤਾ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਆ ਗਿਆ ਆਪਣਾ ਕਿਹਦਾ ਹੁੰਦਾ ਨੇ ਸਰਣੀ। ਇਸ ਲਈ ਆਪਾਂ ਇੱਥੋਂ ਹੀ ਵਾਪਸ ਹੋਵਾਂਗੇ। ਵੈਸੇ ਜੀ ਨਾ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ, ਹਵਾ ਚੱਲਣ ਦੇ ਨਾਲ ਕੀ ਹੁੰਦਾ ਹੁੰਦਾ ਸਾਹ ਜਿਹਾ ਮਿਲਦਾ ਰਹਿੰਦਾ ਗਰਮੀ 'ਚ, ਇਹ ਤਾਂ ਬਹੁਤ ਮੁਸ਼ਕਲ ਆ। ਠੀਕ ਆ ਜੀ, ਅਤੇ ਹੁਣ ਆਪਾਂ ਡੱਲਾ ਪੱਤੀਆ ਦਰਵਾਜ਼ੇ ਤੋਂ ਇਸ ਸਾਈਡ ਨੂੰ ਇਹ ਸੜਕ ਆ ਜਾਂਦੀ ਆ, ਇੱਥੇ ਵੀ 2 ਰਸਤੇ ਆ ਗਏ, ਇੱਕ ਪਤਲਾ ਜਿਹਾ ਲੱਗਦਾ ਹੈ। ਅਤੇ ਇਸ ਲਈ ਪਹਿਲਾਂ ਆਪਾਂ ਆਹ ਰਸਤੇ ਹੀ ਜਾਵਾਂਗੇ, ਇਹਨੂੰ ਕਵਰ ਕਰਨ ਦੇ ਲਈ ਵੀ ਇਹ ਗਲੀ ਆ ਕਿ ਕੁਛ ਹੋਰ ਹੈ ਕੋਈ ਰਸਤਾ ਜਾ ਰਿਹਾ ਮੇਰੇ ਨਾਲ ਮਤਲਬ। ਸੌਂ ਵਿੱਚ ਆ ਕੇ ਤਾਂ ਜਾਣ 'ਤੇ ਜਾਣ ਪੈ ਜਾਂਦੀ ਹੈ, ਜਦ ਆਪਾਂ ਤੁਰ ਕੇ ਸਾਰਾ ਯਾਨੀ ਕਿ ਆਪਾਂ ਕਹਿੰਦੇ ਪਿੰਡ ਆ ਤੈਅ ਕਰਨਾ ਹੁੰਦਾ ਨਾ, ਹੈਗਾ ਤਾਂ ਮੁਸ਼ਕਲ ਆ ਪਰ ਨਜ਼ਾਰਾ ਵੀ ਆ। ਨਜ਼ਾਰਾ ਇਹ ਆ ਕਿ ਤੁਸੀਂ ਹਰ ਰੋਜ਼ ਇੱਕ ਆਪਣੀ ਮੰਜ਼ਿਲ ਵੱਲ ਕਦਮ ਵਧਾ ਰਹੇ ਹੋ। ਠੀਕ ਹੈ ਜੀ, ਮੈਨੂੰ ਖੁਸ਼ੀ ਹੋਊਗੀ ਕਿ ਜਦ ਮੈਂ ਸਾਰੇ ਪੰਜਾਬ ਦੇ ਪਿੰਡ ਕੱਢ ਦੇਵਾਂਗਾ ਅਤੇ ਇਹ ਰਸਤਾ ਇੱਧਰ ਪੁੱਟਿਆ ਹੋਇਆ ਜਿਹੜੇ ਆਪਣੇ ਉਦੋਂ ਬਾਈਕ 'ਤੇ ਦਿਖਾਇਆ ਸੀ। ਅਤੇ ਆ ਰਸਤਾ ਆਪਣਾ ਤੈਅ ਕਰਿਆ ਹੋਇਆ ਅਤੇ ਇੱਧਰੋਂ ਵੀ ਆਪਣਾ ਤੈਅ ਕਰਿਆ ਹੋਇਆ। ਅਤੇ ਇਹ ਆ ਗਿਆ ਯਾਨੀ ਕਿ ਬੱਸ ਸਟੈਂਡ, ਹਾਂ ਉੱਥੇ ਦੀਆਂ ਜੋ ਦੁਕਾਨਾਂ ਵਗੈਰਾ ਨੇ। ਅਤੇ ਇਹ ਜਿਹੜਾ ਸਾਰਾ ਦੇਖੋ ਉੱਥੇ ਵੀ ਲਿਖਿਆ ਹੋਇਆ ਕਿ ਗੁਰੂ ਕੀ ਨਗਰੀ ਪਿੰਡ ਮਲੋਵਾਲ। ਠੀਕ ਹੈ, ਇਹਨੂੰ ਆਪਾਂ ਗੁਰੂ ਕੀ ਨਗਰੀ ਬੋਲ ਸਕਦੇ ਹਾਂ। ਠੀਕ ਹੈ ਨਾ, ਇੱਥੇ ਯਾਨੀ ਕਿ 10 ਪਿਤਾ ਇਹਨੂੰ ਇੱਥੇ ਯਾਨੀ ਕਿ ਕਾਫੀ ਖੁੱਲ੍ਹੀ ਜਗ੍ਹਾ ਆ ਜਗ੍ਹਾ 'ਤੇ ਇਹ ਆ ਜਾਂਦਾ ਬੱਸ ਸਟੈਂਡ। ਅਤੇ ਹੁਣ ਆਪਾਂ ਜਿਹੜਾ ਨਾਲ ਦਾ ਇਸਦੇ ਨਾਲ ਦਾ ਲੱਗਦਾ ਹੀ ਇੱਕ ਰਸਤਾ ਉਹ ਤੈਅ ਕਰਨ ਦੀ ਕੋਸ਼ਿਸ਼ ਕਰਾਂਗੇ। ਆਹ ਜਿਹੜਾ ਆ ਜਾਂਦਾ ਇਹ ਲਿੰਕ ਰੋਡ ਆ ਜਾਂਦਾ,
ਤੁਹਾਨੂੰ ਜਿਹੜੀ PRTC ਆ ਵਗੈਰਾ ਉਹ ਆਉਂਦੀ ਦਿਖਾਈ ਦਿੰਦੀ ਹੋਊਗੀ। ਜਦ ਆਪਾਂ ਹਰ ਇੱਕ ਪਿੰਡ ਵਿੱਚ ਜਾਂਦੇ ਹਾਂ ਤਾਂ ਥੋੜ੍ਹਾ ਜਿਹਾ ਦੁਪਹਿਰ ਹੁੰਦੀ ਹੈ ਨਾ, ਉਦੋਂ ਮੁਸ਼ਕਲ ਫੜ ਜਾਂਦਾ ਕੰਮ, ਉਹ ਇੱਦਾਂ ਕੋਈ ਚੱਕਰ ਨਹੀਂ ਆ। ਹੁਣ ਜਿਹੜਾ ਆਹ ਰਸਤਾ ਆਪਾਂ ਹੁਣ ਇਹਨੂੰ ਤੈਅ ਕਰਾਂਗੇ, ਇਹ ਵੀ ਕਾਫੀ ਚੌੜਾ। ਲੋਕ ਕਈ ਵਾਰ ਨਾ ਐਂ ਦੇਖਣ ਲੱਗ ਜਾਂਦੇ ਨੇ ਕਿ ਵੀ ਹੈ ਨਾ ਪਤਾ ਨਹੀਂ ਕੀ ਕਰਦਾ ਫਿਰਦਾ ਮੁੰਡਾ, ਕਿਉਂਕਿ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਹੈ ਨਹੀਂ। ਤਾਂ ਜਦ ਪਹਿਲੀ ਵਾਰ ਕੋਈ ਚੀਜ਼ ਹੁੰਦੀ ਆ ਦੇਖਦੇ ਹਾਂ ਤਾਂ ਉਹ ਇੱਕ ਅਚੰਬਾ ਹੁੰਦੀ ਆ, ਮੂਹਰੇ ਕਾਲੂਰੀ ਪੈਣੇ ਇੱਥੋਂ ਚੁੱਪ ਹੋ ਕੇ। ਇੱਥੇ ਦੋ ਰਸਤੇ ਆ ਗਏ, ਇੱਕ ਇਸ ਵੱਲ ਨੂੰ ਇੱਕ ਇਸ ਵੱਲ ਨੂੰ, ਪਰ ਆਪਾਂ ਜਾਣਾ ਇਸ ਵੱਲ ਨੂੰ ਆ। ਇੱਥੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉੱਥੋਂ ਆਪਾਂ ਇੱਧਰ ਨੂੰ ਮੁੜੇ ਅਤੇ ਹੁਣ ਆਪਣਾ ਇਸ ਵੱਲ ਨੂੰ ਜਾ ਰਹੇ ਹਾਂ। ਕਾਫੀ ਜਿਹੜਾ ਵੱਡਾ ਪਿੰਡ ਆ, ਜਿਹੜੇ ਇੱਥੋਂ ਦੇ ਲੋਕ ਨੇ, ਆਪਾਂ ਅਗਰ ਲੋਕਾਂ ਦੀ ਗੱਲ ਕਰੀਏ ਤਾਂ ਮਿਲਣਸਾਰ ਜੇ ਲੋਕ ਨੇ, ਮਠਿਆਸ ਆ ਸਾਹਿਬ ਪਾਤਸ਼ਾਹ ਜੀ ਆਏ ਹੋਏ ਨੇ, ਅਤੇ ਅਸ਼ਰ ਤਾਂ ਹੁੰਦਾ ਹੀ ਆ, ਅਸ਼ਰ ਹਰ ਇੱਕ ਚੀਜ਼ ਦਾ ਹੁੰਦਾ ਹੀ ਆ। ਅਤੇ ਸੂਰਜ ਵੀ ਕਹਿ ਰਿਹਾ ਵੀ ਯਾਰ ਅੱਜ ਨਹੀਂ ਛੱਡਣਾ, ਨਾ ਨਾ ਕਾਲੂ ਬੁਲੂ ਭੌਂਕ ਰਹੇ ਨੇ, ਹੁੰਦਾ ਹੀ ਆ ਚਲੋ ਆਪਦਾ ਭੌਂਕਣਾ ਹੁੰਦਾ। ਅਤੇ ਇੱਥੇ ਦੋ ਆ ਜਾਂਦੇ ਨੇ ਹੈ ਨਾ, ਅਤੇ ਇੱਕ ਆਹ ਰਸਤਾ ਆ ਜਾਂਦਾ, ਜਿਹੜਾ ਆਹ ਰਸਤਾ ਇਹ ਹੋਰਾਂ ਨਾਲੋਂ ਵੀ ਬਹੁਤ ਜ਼ਿਆਦਾ ਚੌੜਾ। ਪੂਰੂ ਬੈਠਾ ਹੌਲੀ ਦਿਨ ਚੁੱਪ ਚਾਪ ਲੰਘੋ, ਇਸ ਸਾਈਡ ਜੋ ਗਲੀ ਬੰਦ ਹੈ, ਆਪਾਂ ਇੱਥੋਂ ਹੀ ਵਾਪਸ ਹੁੰਦੇ ਹਾਂ ਜੀ। ਅਤੇ ਆਹ ਪੱਲਾ ਪੱਤੀ ਕੋਈ ਆ ਜਾਂਦੇ, ਇਹਦਾ ਯਾਨੀ ਕਿ ਇਹ ਆਪਦਾ ਇਹਦਾ ਦਰਵਾਜ਼ਾ, ਅਤੇ ਆਹ ਸੜਕੋ ਸੜਕ ਜਾਂਦੀ ਆ, ਇਹ ਯਾਨੀ ਕਿ ਚੌਥਾ ਦਰਵਾਜ਼ਾ, ਯਾਨੀ ਕਿ ਆਪਣੇ ਜਿਹੜੇ ਤਿੰਨ ਦਰਵਾਜ਼ੇ ਨੂੰ ਪਿੱਛੇ ਆਪਾਂ ਦੇਖ ਚੁੱਕੇ ਹਾਂ, ਦਰਵਾਜ਼ੇ ਹੀ ਪਿੰਡ ਦੇ ਸਾਨ ਹੁੰਦੇ ਨੇ। ਇੱਥੇ ਉੱਪਰ ਵੀ ਲਿਖਿਆ ਹੋਇਆ ਕਿ ਇਹ ਕਿਸ ਪੱਤੀ ਦਾ ਦਰਵਾਜ਼ਾ, ਅਤੇ ਉੱਧਰ ਗਲੀ ਤਾਂ ਹੈਗੀ ਸੀ ਪਰ ਆਪਾਂ ਬਾਅਦ ਵਿੱਚ ਕਵਰ ਕਰਾਂਗੇ। ਆਹ ਵੀ ਗਲੀ ਪਰ ਬੰਦ ਹੀ ਆ ਦੋ ਘਰ।
ਇੱਥੇ ਵੀ ਦੋ ਰਾਹ ਆ ਜਾਂਦੇ ਨੇ, ਇੱਕ ਸਿੱਧੇ ਹੀ ਜਾਂਦਾ, ਇੱਕ ਇਸ ਵੱਲ ਸਾਈਡ ਨੂੰ ਜਾਂਦਾ। ਅਤੇ ਪਹਿਲਾਂ ਆਪਾਂ ਆਹ ਰਸਤਾ ਹੀ ਤੈਅ ਕਰਾਂਗੇ, ਇਹ ਵਾਲਾ ਆਪਾਂ ਬਾਅਦ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਹੁਣ ਦੇਖਿਆ ਜਾਵੇ ਇੱਥੇ ਵੀ ਦੌੜ ਹੈ, ਇੱਕ ਇਸ ਸਾਈਡ ਆ, ਇਹ ਸਾਈਡ ਵੱਲ ਆਪਾਂ ਕਰਾਂਗੇ, ਇਹ ਕੱਚਾ ਜਿਹਾ। ਅਤੇ ਅਗਰ ਦੇਖਿਆ ਜਾਵੇ ਕਿ ਸਾਹਮਣੇ ਆ ਜਿਹੜਾ ਉਹ ਆ ਜਾਂਦੀ ਆ ਫਿਰਨੀ, ਜਿਹੜੀ ਕਿ ਆਪਣੀ ਤੈਅ ਕੀਤੀ ਹੋਈ ਆ, ਇਸ ਲਈ ਆਪਾਂ ਇੱਥੇ ਹੀ ਵਾਪਸ ਹੁੰਦੇ ਹਾਂ ਜੀ। ਅਤੇ ਹੁਣ ਜਿਹੜਾ ਆਪਣਾ ਆਹ ਰਸਤਾ, ਇਹਨੂੰ ਆਪਾਂ ਪੂਰਾ ਇਸਦਾ ਪੈਂਡਾ ਤੇ ਕਰਾਂਗੇ। ਇਹ ਵੀ ਕਾਫੀ ਚੌੜਾ, ਜਾਣੀ ਕਿ ਇੱਥੇ ਲਗਾਈ ਹੋਈ ਆ ਟੈਲੈਂਟ। ਬਹੁਤ ਮੇਰੇ ਵੀਰ ਪੁੱਛਦੇ ਨੇ, ਹੈ ਨਾ, ਪੁੱਛਣਾ ਜ਼ਰੂਰੀ ਆ ਯਾਰ, ਕਿਉਂਕਿ ਇਹ ਵੀ ਤਾਂ ਪੁੱਛਦੇ ਨੇ ਕਿਉਂਕਿ ਕੋਈ ਪਹਿਲਾਂ ਇੱਦਾਂ ਆਇਆ ਨਹੀਂ ਹੋਣਾ, ਹੈ ਨਾ। ਅਤੇ ਹੁਣ ਇੱਥੇ ਰਸਤਾ ਪੈ ਜਾਂਦਾ, ਅਤੇ ਪਹਿਲਾਂ ਆਪਾਂ ਪੂਰਾ ਪਿੰਡਾ ਸਿੱਧਾ ਤੈਅ ਕਰਾਂਗੇ, ਫਿਰ ਆ ਗੁਰੂ ਘਰ ਨੂੰ ਰਸਤਾ ਜਾਂਦਾ। ਠੀਕ ਆ, ਇਹ ਜਾਣੀ ਕਿ ਫਿਰਨੀ 'ਤੇ ਹੀ ਨਿਕਲ ਜਾਂਦਾ। ਇਹ ਜਿਹੜਾ ਰਸਤਾ ਨਾ ਬਹੁਤ ਜ਼ਿਆਦਾ ਚੌੜਾ ਕਾਫੀ ਆ, ਜਾਣੀ ਕਿ ਦੇਖ ਹੀ ਆ ਜਾਓ ਪ੍ਰੈਮ ਦੇ ਵਿੱਚ ਤਾਂ ਤੁਸੀਂ ਹੁਣ ਆ ਗਏ ਆਪਣਾ ਫਿਰਨੀ 'ਤੇ, ਇਸ ਲਈ ਆਪਾਂ ਇੱਥੋਂ ਹੀ ਵਾਪਸ ਆਵਾਂਗੇ ਕਿਉਂਕਿ ਇੱਥੋਂ ਆਪਾਂ ਕਵਰ ਕਰਿਆ ਹੋਇਆ। ਅਤੇ ਆਹ ਰਸਤਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਇਸ ਸਾਈਡ ਨੂੰ, ਅਤੇ ਆਪਣੇ ਕਵਰ ਕਰਨਾ ਰਹਿੰਦਾ ਸੀ, ਇੱਧਰ ਨੂੰ ਜਾ ਰਿਹਾ ਆਪਣਾ ਸਾਰਾ, ਅਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ, ਜਾਣੀ ਕਿ ਜਿਹੜਾ ਆਪਣਾ ਇਹ ਰਸਤਾ ਸੀ ਕਲੀਅਰ ਕਰਨ ਵਾਲਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ? ਅੱਛਾ ਅੱਛਾ ਜੀ, ਠੀਕ ਹੈ ਜੀ। ਬਾਬਾ ਜੀ ਨੇ ਆਵਾਜ਼ ਮਾਰੀ ਸੀ, ਉਹ ਕਹਿੰਦੇ ਜੀ ਭੁਲੇਖਾ ਪੈ ਗਿਆ, ਗੱਲ ਵੀ ਸੀ ਉਹ ਕਈ ਵਾਰ ਪੈ ਜਾਂਦਾ ਭੁਲੇਖਾ। ਅਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਆ ਗਿਆ, ਦੋ ਨੇ ਜਿਹੜੀਆਂ ਗਲੀਆਂ ਉਹ ਜਾਂਦੇ ਨੇ, ਇੱਕ ਤਾਂ ਆਪਣੀ ਇਸ ਸਾਈਡ ਨੂੰ ਜਾਂਦੀ ਆ, ਅਤੇ ਠੀਕ ਆ, ਅਤੇ ਆਪਣੀ ਇੱਕ ਅਗਲੀ ਆ, ਅਤੇ ਪਹਿਲਾਂ ਆਪਾਂ ਇਹ ਸਾਈਡ ਵਾਲੀ ਕਵਰ ਕਰਾਂਗੇ। ਅਤੇ ਆਪਾਂ ਫਿਰ ਗੁਰਦੁਆਰਾ ਸਾਹਿਬ ਵਾਲੀ ਹੀ ਗਲੀ ਦੇ ਵਿੱਚ ਆ ਗਏ, ਤੁਹਾਨੂੰ ਸਾਹਮਣੇ ਹੀ ਦਿਖਾਈ ਦੇ ਰਿਹਾ। ਇੱਕ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਜਿਹੜੀ ਗਲੀ ਆ ਉਹ ਮੁੜਦੀ ਆ, ਆਪਾਂ ਉਹ ਵੀ ਦੇਖਾਂਗੇ, ਉਹਨੂੰ ਵੀ ਆਪਾਂ ਇਸ਼ਾਰਾ ਕਰਨ ਦੀ ਜਿਹੜੀ ਆ ਕੋਸ਼ਿਸ਼ ਆ ਉਹਨੂੰ ਕਰਾਂਗੇ। ਅਤੇ ਆਮ ਜਿਵੇਂ ਅੱਗੇ ਆਪਾਂ ਪਹਿਲਾਂ ਰੇੜੇ ਲੈ ਕੇ ਜਾਂਦੇ ਹੁੰਦੇ ਸੀ, ਇਹ ਅਤੇ ਉਸ ਤਰੀਕੇ ਦੇ ਨਾਲ ਹੁਣ ਜਿਵੇਂ ਵੀਰ ਸਾਹਮਣੇ ਜਿਹੜਾ ਵੀ ਉਹ ਇੱਕ ਰੇੜੀ ਬਣਾਈ ਹੋਈ ਆ, ਜਿਵੇਂ ਆਪਣਾ ਹਰਾ ਭਰਾ ਢੋਣ ਦੇ ਲਈ ਹੁੰਦਾ। ਪਹਿਲਾਂ ਆਪਾਂ ਅੱਗੇ ਰੇੜਿਆਂ ਦਾ ਇਸਤੇਮਾਲ ਜ਼ਿਆਦਾ ਕਰਦੇ ਹੁੰਦੇ ਸੀ, ਪਰ ਇਹ ਨਾਲੇ ਸਭ ਕੁਛ ਸੈੱਟ ਰਹਿੰਦਾ, ਨਾਲ ਤਾਂ ਮੰਨ ਲਓ ਕਿ ਮੋਟਰਸਾਈਕਲ ਘਰ ਦਾ ਕੰਮ ਸਾਰ ਦਿੰਦਾ, ਅਤੇ ਨਾਲ ਹੀ ਇੱਦਾਂ ਹਰਾ ਹੀ ਜਾ ਰਿਹਾ। ਇਹ ਵਧੀਆ ਗੱਲ ਆ, ਸੋਚ ਬਿਲਕੁਲ ਵਧੀਆ ਹੈ, ਕਿਉਂਕਿ ਰੇੜੇ ਨੇ ਬਗੈਰ ਕਿਉਂਕਿ ਉਹ ਗੱਲਾਂ ਰਹੀਆਂ ਨਹੀਂ ਹੋਣਾ। ਅਤੇ ਇੱਥੇ ਆਪਾਂ ਇੱਥੇ ਤੱਕ ਆਏ ਸੀ, ਅਤੇ ਇਸ ਤੋਂ ਬਾਅਦ ਵਿੱਚ ਜਿਹੜੇ ਆਹ ਦੋ ਇੱਕ ਰਸਤਾ ਇਹ ਰਹਿ ਗਿਆ, ਇਹ ਬਿਲਕੁਲ ਜਿਹੜੀ ਇਹ ਗਲੀ ਆ ਇਹ ਹੈਗੀ ਆ ਗੁਰਦੁਆਰਾ ਸਾਹਿਬ ਮਿੱਠਾ ਖੂਹ ਦੇ ਨਾਲ। ਮੈਂ ਕਹਿੰਦਾ ਕਿ ਇਸ ਪਿੰਡ ਦੇ ਵਿੱਚ ਤੁਹਾਨੂੰ ਸਾਰੇ ਦਰਸ਼ਨ ਕਰਨੇ ਚਾਹੀਦੇ ਨੇ, ਕਿਉਂਕਿ ਇੱਥੇ
दसवें पातशाह जी आए तो जिहड़े सामने हुण तुहानूं देख रही आ ਉਹ ਆਪਾਂ ਕਲੀਅਰ ਕਰ ਚੁੱਕੇ ਹਾਂ ਅਤੇ ਇਸ ਲਈ ਹੁਣ ਆਪਾਂ 10 ਜਾਂ 15 ਕਦਮ ਜਾ ਕੇ ਪਿੱਛੇ ਹੀ ਮੁੜਾਂਗੇ। ਆ ਗਲੀ ਤਾਂ ਨਹੀਂ ਆਉਂਦੀ ਬਾਬਾ ਜੀ ਕੋਈ ਬੰਦ ਆ, ਆਹ ਗਲੀ ਗੁਲੀ ਤਾਂ ਨਹੀਂ ਹੈਗੀ ਹਾਂ ਵੀਰੇ? ਅੱਛਾ ਠੀਕ ਆ, ਇਹਦਾ ਘਰ ਆ ਇੱਥੋਂ ਆਪਾਂ ਬਾਬਾ ਜੀ ਗੁਰਦੁਆਰਾ ਸਾਹਿਬ ਕੋਲ ਅਤੇ ਇਸ ਸਾਈਡ ਪਹਿਲਾਂ ਪੱਕਾ ਹੀ ਸੀ, ਇਸ ਸਾਈਡ ਜਿਹੜੀ ਇੱਕ ਰਹਿੰਦੀ ਸੀ ਵਧੀਆ, ਆਪਾਂ ਉਹਨੂੰ ਤੈਅ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਓਕੇ ਜੀ, ਇਹ ਗਲੀ ਬੰਦ ਹੀ ਆ, ਤੁਹਾਨੂੰ ਇੱਥੋਂ ਦਿਖਾਈ ਦੇ ਰਿਹਾ ਉਹ ਦੋ ਘਰ, ਤੁਹਾਨੂੰ ਮੈਨੂੰ ਲਵੇ ਤੋਂ ਦਿਖਾ ਦੇਣਾ, ਦੋ ਹੋਣੇ ਕਿ ਚਾਰ ਵਾਧੂ ਹੀ ਨੇ ਜੀ, ਦਿਖ ਰਿਹਾ ਤੁਹਾਨੂੰ। ਅਤੇ ਹੁਣ ਆਪਣਾ ਸਾਹਮਣੇ ਵਾਲ ਦਾ ਤੈਅ ਕਰਿਆ ਹੋਇਆ, ਆਪਣਾ ਹੁਣ ਇਸ ਮਿੱਠਾ ਖੂਹ ਤੋਂ ਇੱਧਰ ਵਾਲਾ ਰਸਤਾ ਸੀ ਜਿਹੜਾ ਉਹ ਰਹਿੰਦਾ ਸੀਗਾ, ਅਗਰ ਦੇਖਿਆ ਜਾਵੇ ਆਪਾਂ ਕਿਉਂਕਿ ਹੁਣ ਜਿਹੜੀਆਂ ਰੁੱਤ ਆ ਰਹੀ ਆ ਉਹ ਕਣਕ ਵੱਢਣ ਦੀ ਆ, ਅਤੇ ਇਸ ਲਈ ਆਪਾਂ ਹੁਣ ਪਿੰਡਾਂ ਦੇ ਵਿੱਚ ਆਮ ਦੇਖਾਂਗੇ ਜਿਹੜੇ ਟਰੈਕਟਰ ਟਰਾਲੀ ਨੇ ਰੀਪਰ ਨੇ ਉਹ ਫਿਰ ਕਣਕ ਜਿਹੜੀ ਤੂੜੀ ਵਗੈਰਾ ਉਹ ਬਣਾਉਂਦੇ ਨੇ, ਅਤੇ ਇਸ ਲਈ ਮੇਰੇ ਵੀਰ ਨੇ ਜਿਹੜੇ ਉਹ ਪਹਿਲਾਂ ਹੀ ਤਿਆਰੀਆਂ ਕੱਸ ਕੇ ਬੈਠੇ ਨੇ ਕਿਉਂਕਿ ਹੁਣ ਹਾੜੀ ਦਾ ਸਮਾਂ ਤੁਹਾਨੂੰ ਪਤਾ ਹੀ ਆ, ਟਾਈਮ ਦਾ ਵੀ ਲੱਗਿਆ ਪਿਆ, ਅਤੇ ਜਿਹੜੀ ਉਹ ਗਲੀ ਹੈ ਜਿੱਥੋਂ ਉਹ ਵੀਰਾ ਉੱਧਰ ਲੰਘ ਕੇ ਗਿਆ ਉਹ ਆਪਣੀ ਕਰੀ ਹੋਈ ਆ ਸਰ, ਇਸ ਲਈ ਆਪਾਂ ਹੁਣ ਇੱਥੋਂ ਵਾਪਸ ਹੀ ਮੁੜਾਂਗੇ ਦੋ ਚਾਰ ਘਰ ਜਾ ਕੇ। ਚਲੋ ਤੁਸੀਂ ਆਪਾਂ ਵਾਪਸ ਮੁੜਦੇ ਹਾਂ, ਅਤੇ ਆਹ ਗਲੀ ਵੀਰ ਜੀ ਨੇ ਦੱਸਿਆ ਕਹਿੰਦਾ ਵੀ ਇਹ ਗਲੀ ਵੀ ਜਿਹੜੀ ਨਾ ਅੱਗੇ ਲੰਘਦੀ ਆ, ਅਤੇ ਇਹੋ ਜਿਹੇ ਗਲੀਆਂ ਤੋਂ ਕੁੱਤਿਆਂ ਕਰਤੇ ਤੋਂ ਬਚ ਗਏ, ਇੱਧਰ ਬੰਦ ਆ ਅਤੇ ਇੱਧਰ ਆਹ ਜਾ ਰਿਹਾ। ਬਹੁਤ ਹੀ ਪ੍ਰੇਕ ਗਲੀ ਆ, ਇੱਧਰ ਆਪਣੇ ਡੰਗਰ ਬੈਠੇ ਨੇ, ਠੀਕ ਆ ਜੀ, ਕੰਨਾਂ 'ਚ ਪਤਾ ਨਹੀਂ ਕੀ ਪਾਇਆ ਹੁੰਦਾ ਉਹ ਨਹੀਂ ਆਪਣਾ ਪਤਾ ਹੈਗਾ, ਅਤੇ ਪਰ ਆਪਾਂ ਸਾਹਮਣੇ ਗਲੀਆਂ ਜਿਹੀਆਂ 'ਚ ਆ ਗਏ, ਦੋ ਗਲੀਆਂ ਨੇ ਇੱਕ ਇਸ ਸਾਈਡ ਨੂੰ ਮੁੜਦੇ ਇੱਕ ਇਸ ਸਾਈਡ ਨੂੰ ਮੁੜਦੇ, ਦੇਖਦੇ ਆਪਾਂ ਕੀ ਬਣਦਾ। ਜਿਹੜੀ ਇਸ ਸਾਈਡ ਵਾਲੀ ਆ ਅਤੇ ਇੱਕ ਇਸ ਸਾਈਡ ਵਾਲੀ ਆ ਰਸਤਾ ਜਾਂਦਾ ਜੀ ਅੱਗੇ ਲੰਘਦਾ ਬੀਬੀ? ਠੀਕ ਆ, ਅਤੇ ਆਪਣੇ ਬੀਬੀ ਨੂੰ ਪੁੱਛਿਆ ਵੀ ਇਹ ਰਸਤਾ ਲੰਘਦਾ, ਉਹਨਾਂ ਨੇ ਕਿਹਾ ਜੀ ਠੀਕ ਹੈ ਠੀਕ ਆ ਬੀਬੀ। ਮੈਂ ਵਾਪਸ ਹੀ ਮੁੜ ਜੂੰਗਾ ਜੀ, ਇੱਥੇ ਵੜਦਾ ਵਾਪਸ ਮੁੜ ਜਾਂਗੇ। ਅੱਛਾ ਪੈਂਦੀ ਆ ਜਾਣਗੇ ਪਿੱਛੇ, ਠੀਕ ਆ ਜੀ ਹੈ ਨੀ ਠੀਕ ਆ ਠੀਕ, ਯਾਨੀ ਕਿ ਭੂਰੀ ਜਿਹਾ ਕੋਈ ਉਹ, ਫਿਰ ਮੈਂ ਉਹਨਾਂ ਨੂੰ ਦੇਖ ਕੇ ਪਹਿਲਾਂ ਹੀ ਮੁੜ ਜਾਂਗੇ ਨਾ ਪਿੱਛੇ ਬੇਬੀ। ਅੱਛਾ ਜੀ ਅੱਛਾ ਠੀਕ ਆ ਜੀ, ਜਿਵੇਂ ਦੱਸਿਆ ਕਹਿੰਦੇ ਵੀ ਸਾਰੇ ਕੁੱਤੇ ਇੱਧਰ ਨੇ ਜਿਹੜੇ ਵੜਦੇ ਵੁੜਦੇ ਨੇ, ਆਪਾਂ ਨੂੰ ਦੇਖ ਕੇ ਜਾਣਾ ਪਊਗਾ। ਇਹ ਗੁਰਦੁਆਰਾ ਸਾਹਿਬ ਆ ਜਾਂਦਾ, ਇਹ ਗਲੀ ਜਿਹੜਾ ਡਰ ਜਿਹਾ ਲੱਗਣ ਲੱਗ ਗਿਆ, ਜਿੰਨਾ ਟਾਈਮ ਬੇਬੇ ਨੂੰ ਦੱਸਿਆ ਨਹੀਂ ਸੀ ਉਨਾ ਟਾਈਮ ਠੀਕ ਲੱਗਦਾ ਸੀ। ਆਪਣਾ ਆ ਗੁਰਦੁਆਰਾ ਸਾਹਿਬ ਸ੍ਰੀ ਬਿਸਤਰਾ ਸਾਹਿਬ, ਅਤੇ ਜਿਹੜੇ ਕਹਿੰਦੇ ਵੀ ਨਾਲ ਜਿਹੜਾ ਆਹੀ ਲੱਗਦਾ ਆਹ ਇਹੀ ਆ, ਇੱਥੇ ਨੰਨੂ ਸਾਹਿਬ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ। ਵੀਰੇ ਮਾੜਾ ਰੁਕੋਗੇ, ਇੱਧਰ ਕੁੱਤਾ ਕੱਤਾ ਨਹੀਂ ਵੜਦਾ ਹੈਗਾ, ਇੱਧਰ
ਇਧਰ ਆ ਏਰੀਆ ਚ ਨਹੀਂ ਕਹਿੰਦਾ ਮਾਈ ਕਹਿੰਦੀ ਸੀ ਇੱਕ ਕਹਿੰਦੀ ਕੁੱਤਾ ਵੜ ਦੇਣੇ ਠੀਕ ਆ ਚਲੋ ਪਰ ਵੜਦਾ ਹੋ ਵੀ ਸਕਦਾ ਪਰ ਵੀਰ ਨੂੰ ਲੱਗਿਆ ਵਿੱਚ ਇੱਧਰ ਨਹੀਂ ਵੜਦਾ ਹੁਣ ਉਹਨੂੰ ਇਸ ਤਰ੍ਹਾਂ ਲੱਗਦਾ ਆਮ ਜੀ ਗੱਲ ਆ ਵੀ ਕੁੱਤਿਆਂ ਸੁਭਾਅ ਹੀ ਹੁੰਦਾ ਅਤੇ ਜਿਹੜੀ ਆਹ ਗਲੀ ਆ ਇੱਧਰ ਦੀ ਜਾ ਕੇ ਆਪਾਂ ਨੇ ਸੁਣਿਆ ਸੀਗਾ ਵੀ ਨੰਨੂ ਜੀ ਦਾ ਗੁਰਦੁਆਰਾ ਸਾਹਿਬ ਅਤੇ ਅਗਰ ਜਦ ਆਪਾਂ ਦੇਖਦੇ ਹਾਂ ਇੱਥੋਂ ਨਿਸ਼ਾਨ ਸਾਹਿਬ ਵੀ ਤੁਹਾਨੂੰ ਦਿਖ ਰਿਹਾ ਹੋਊਗਾ ਅਤੇ ਆਪਾਂ ਬਾਹਰੋਂ ਹੀ ਦਿਖਾਵਾਂਗੇ ਆਪਾਂ ਅੰਦਰ ਨਹੀਂ ਜਾਂਦੇ ਕਿਉਂਕਿ ਮੇਰਾ ਪਹਿਲਾਂ ਤੁਸੀਂ ਹੈਲੋ ਜੀ ਤੁਹਾਡੀ ਬਣਾ ਹੈ ਜੀ ਵਲੋਗ ਬਣ ਰਿਹਾ ਹਰ ਇੱਕ ਬਣਦਾ ਹਾਂ ਮੈਂ ਬਣਾਉਣਾ ਕਿਉਂਕਿ ਮੈਨੂੰ ਇਹ ਹੈ ਕਿ ਮੇਰਾ ਟਾਰਗੇਟ ਹੀ ਹੈ ਕਿ ਸਾਰੇ ਪਿੰਡ ਜਿਹੜੇ ਪੰਜਾਬ ਦੇ ਨੇ ਘੁੰਮਾਂ ਹਾਂ ਅਤੇ ਉਹਨਾਂ ਜਿਹੜਾ ਮਕਸਦ ਬਸ ਆਪਦੇ ਆਪ ਨੂੰ ਸਕੂਨ ਦੇਣਾ ਆਪਦੇ ਆਪ ਨੂੰ ਖੁਸ਼ੀ ਮਿਲਦੀ ਹੈ ਬਸ ਹੋਰ ਗੱਲ ਅੱਛਾ ਜੀ ਅੱਛਾ ਅਤੇ ਇਹ ਗੁਰਦੁਆਰਾ ਜਿਹੜਾ ਸਾਹਿਬ ਹੈਗਾ ਬਾਬਾ ਨਾਨੂ ਜੀ ਪਿੰਡ ਮਲੋਵਾਲ ਕਹਿੰਦੇ ਵੀ ਇੱਥੇ ਦਸਮ ਪਿਤਾ ਜੀ ਇੱਥੋਂ ਮੈਂ ਸੁਣਿਆ ਕਿ ਇੱਥੋਂ ਦਸਮ ਪਿਤਾ ਜੀ ਆਏ ਸੀਗੇ ਮੈਂ ਤੁਹਾਨੂੰ ਸਿਰਫ ਬਾਰ ਬਾਰ ਤੋਂ ਦਿਖਾ ਦਿੰਦਾ ਅਤੇ ਮੈਂ ਤੁਹਾਨੂੰ ਇੱਥੋਂ ਹੀ ਦਿਖਾ ਦਿੰਦਾ ਸਾਰਾ ਕਿਉਂਕਿ ਕਈ ਵਾਰ ਐਂ ਹੁੰਦਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਿਉਂਕਿ ਤਾਲਾ ਲੱਗਿਆ ਹੋਇਆ ਇਸ ਲਈ ਮੈਂ ਵਾਪਸ ਜਾਣ ਦੀ ਕੋਸ਼ਿਸ਼ ਕਰਾਂ ਗੇਟ ਬਾਹਰਲਾ ਖੁੱਲ੍ਹਾ ਪਰ ਇੱਥੋਂ ਮੈਂ ਇਸ ਲਈ ਵਾਪਸ ਹੋ ਰਿਹਾ ਅਤੇ ਹੁਣ ਜੀ ਤੁਹਾਨੂੰ ਮੈਂ ਦਿਖਾਉਣਾ ਅੱਗੇ ਪਿੰਡ ਜਿਹੜਾ ਇਹ ਕਾਫੀ ਵੱਡਾ ਪਿੰਡ ਆ ਜਿਵੇਂ ਆਪਾਂ ਹੋਰਾਂ ਪਿੰਡਾਂ ਦੇ ਵਿੱਚ ਜਾਣੇ ਇੱਕ ਮੂਲਾ ਵੱਧਾ ਪਿੰਡ ਸੀਗਾ ਉਹ ਵੀ ਬਹੁਤ ਵੱਡਾ ਸੀਗਾ ਅਤੇ ਨਿਭਣ 'ਚ ਹੀ ਨਹੀਂ ਹੋਇਆ ਸੀਗਾ ਅਕਸਰ ਲੋਕ ਪੁੱਛ ਲੈਂਦੇ ਨੇ ਵੀ ਹਾਂਜੀ ਕੌਣ ਕਿਵੇਂ ਕੀਤਾ ਆਹ ਗਲੀ ਬੰਦ ਆ ਜੀ ਜਿਹੜੀ ਆਹ ਗਲੀ ਹੈ ਇਹ ਅੱਗੇ ਸਰ ਹੁੰਦੀ ਆ ਆਪਾਂ ਨੂੰ ਪਤਾ ਹੁਣ ਪਰ ਜਿਹੜੀਆਂ ਦੋ ਕੁ ਗਲੀਆਂ ਰਹਿੰਦੀਆਂ ਨੇ ਹੁਣ ਮੈਨੂੰ ਉਹਨਾਂ ਦਾ ਡਾਊਟ ਆ ਜਿੱਥੋਂ ਇੱਕ ਬੇਬਣੇ ਕੁੱਤਾ ਗਿਆ ਹੋਈ ਆ ਉੱਥੇ ਦੋ ਤਿੰਨ ਗਲੀਆਂ ਨੇ ਜਾਂ ਤਾਂ ਹੁਣ ਆਪਾਂ ਨੂੰ ਘੁੰਮ ਕੇ ਸ਼ਾਇਦ ਮਿਲ ਜਾਵੇ ਜਾਂ ਫਿਰ ਚਲੋ ਠੀਕ ਆ ਇਹ ਆਪਾਂ ਇੱਥੇ ਪਹਿਲਾਂ ਦਰਵਾਜ਼ੇ 'ਚ ਆਏ ਹੋਏ ਹਾਂ ਠੀਕ ਆ ਜੀ ਅਤੇ ਉੱਥੇ ਵੀ ਨਿਕਲ ਗਈਆਂ ਜਿੱਥੇ ਕਤੂਰੇ ਬੈਠੇ ਸੀ ਕਿਉਂਕਿ ਉਹਨਾਂ ਦੀ ਮਾਂ ਕਈ ਵਾਰ ਪਿੱਛੇ ਪਏ ਕੀ ਪਤਾ ਹੁੰਦਾ ਆਹ ਗਲੀ ਵੀ ਬਣਦੀ ਹੈ ਜੀ ਅਤੇ ਜਿਹੜਾ ਆਹ ਆਪਾਂ ਨਿਕਲੇ ਅੱਗੇ ਆਪਾਂ ਪਤਾ ਨਹੀਂ ਕਿੱਥੇ ਨਿਕਲੇ ਹੁਣ ਇੱਧਰ ਦਰਵਾਜ਼ੇ ਵੱਲ ਦੇ ਨਿਕਲੇ ਜਿਹੜਾ ਪਹਿਲਾਂ ਆਪਣੇ ਦਰਵਾਜ਼ਾ ਪਾਲੀ ਸਾਈਡ ਤੋਂ ਕਵਰ ਕਰਿਆ ਸੀਗਾ ਆਪਦੀ ਦੇਖ ਸਕਦੇ ਹਾਂ ਠੀਕ ਹੈ ਜੀ ਪਰਲੇ ਸਾਈਡ ਆਪਣਾ ਕਵਰ ਕਰਿਆ ਹੋਇਆ ਅਤੇ ਆਹ ਜਿਹੜੀ ਗਲੀ ਆ ਜਾਂਦੀ ਲੱਗਦੀ ਤਾਂ ਹੈ ਨਹੀਂ ਸ਼ਾਇਦ ਬੰਦ ਹੋ ਸਕਦੀ ਆ ਪਰ ਗਲੀਆਂ ਜਾ ਰਹੀਆਂ ਨੇ ਇਸ ਸਾਈਡ ਵੀ ਹੈ ਇਹ ਤਾਂ ਬੰਦ ਵਾਂਗੀਆਂ ਆਹ ਵੀ ਬੰਦ ਦੇਖੋ ਪੁਰਾਣਾ ਘਰ ਹੈ ਨਾ ਇਹੋ ਜਿਹੇ ਘਰ ਦੇਖਣ ਨੂੰ ਕਿੱਥੇ ਮਿਲਦੇ ਨੇ ਅਤੇ ਆਹ ਗਲੀ ਬੰਦ ਆ
अगली भी जा रही है। चुप चाप लांग कुत्तियां से लगे जी बहुत क्लीन लंघना चाहिए होता क्योंकि इन्हें तो यह नहीं पता होता होता कदों फड़ लेने डर लगता होता इन्हें तो अगली बंदी है जी अगली आप अगली आ रहे अगली बंदी है जो गुरुद्वारा साहब आप एक बार इतों लंघ के गए थे देखा जाए तो पॉज करके तुसी पढ़ भी सकते हो ठीक है देख रहे पॉज करके तुसी पढ़ सकते हो उसका इतिहास इस दे नाल ही एक गली है गुरुद्वारा साहब के नाल लगती ते ए गली मे भी ए गली लंघ दी है बंद होंगी है आ बंद आ बस इतों ही बंद है ना ठीक है गुरुद्वारा साहब के नाल जो गली सी वो बंद है जी गली आ कद भी लंघती नहीं अगे वापस ही होना पा इतों का जोड़ा पिंड का इतिहास काफ़ी लंबा चौड़ा तो कभी ये बंद होंगी आप देख लें भी कितने तक जानिया ने गलिया इधरों बंद इतों ही बंद तो आई बंद हाँ इतने अपने बेबे ही मिले से वह कहते इतने कुत्ती है पढ़ती है कुत्ते दिन चार आ गली बच्चों तो पाए थे आप आ गली अपनी ये मे भी अपनी लास्ट गली हो सकती है जी क्योंकि हो सब अपन कवर कर चुके हैं इतने इतिहास चीज़ा आ जी गली है जानी कि काफ़ी इदा लगता कि पुराना जा सब स्ट्रक्चर होंगे ते इधर बंद चुप चाप इत दो आ बंद होंगी हाथ लेंदी है जी काफ़ी तंग जी गली है देख रहे हैं लंघती है की गल इधर गली बंद है इधर चलते जी गली है ये काफ़ी ही तंग लगती है